मैं रिपोर्टर स्नेहा धीर, सांझा पंजाब टीवी, अमृत। ਸਰਦਾਰ ਸਤਿੰਦਰ ਸਿੰਘ ਜੀ IPS, ਉਹਨਾਂ ਦੀਆਂ ਸਖਤ ਹਦਾਇਤਾਂ ਅਨੁਸਾਰ ਜਿਹੜੀ ਆ ਨਸ਼ੇ ਦੇ ਕਾਰੋਬਾਰੀਆਂ ਖਿਲਾਫ ਡਰੱਗ ਦੇ ਐਕਸਾਈਜ਼ ਦੇ ਕਾਰਵਾਈ, ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਤਕਰੀਬਨ ਇੱਕ ਹਫ਼ਤੇ 'ਚ 10 ਕੁ ਮੁਕੱਦਮੇ ਸੀ, 10-12 ਮੁਕੱਦਮੇ ਜਿਹੜੇ ਆ ਐਕਸਾਈਜ਼ ਦੇ ਦਰਜ ਕੀਤੇ ਆ, ਔਰ NDPS ਐਕਟ ਦੇ 3 ਮੁਕੱਦਮੇ ਦਰਜ ਕੀਤੇ ਆ। ਇਹਦੇ ਪਹਿਲਾਂ ਅਸੀਂ 100 ਗ੍ਰਾਮ ਹੈਰੋਨ 2 ਦੋਸ਼ੀ ਫੜ ਕੇ ਜੇਲ੍ਹ 'ਚ ਭੇਜੇ ਆ। ਹਾਂ, ਡਰੱਗ ਮਨੀ ਵੀ ਇੱਕ ਚੋਰ ਸੀਗੇ ਜਿਨ੍ਹਾਂ ਨੇ ਮੁਕੱਦਮਾ ਨੰਬਰ ਜਿਹੜਾ ਸੀਗਾ 72/24 ਦਰਜ ਹੋਇਆ ਸੀਗਾ। ਇਹਦੇ ਵਿੱਚ 2 ਜਿਹੜੇ ਚੋਰ ਸੀਗੇ 457-380 ਦਾ ਦਰਜ ਹੋਇਆ ਸੀਗਾ 40 ਨੰਬਰ ਮੁਕੱਦਮਾ। ਇਹਦੇ ਵਿੱਚ 2 ਚੋਰ ਜਿਹੜੇ ਉਹਨਾਂ ਕੋਲ ਡਰੱਗ ਮਨੀ ਵੀ ਮਿਲੀ ਹੈ ਅਤੇ 4 ਚੋਰੀ ਦੇ ਮੋਟਰਸਾਈਕਲ ਵੀ। ਕੱਲ੍ਹ ਮਿਤੀ 30/3 ਔਰ ਜਵਾਬ ਮਿਲੀ ਸੀ ਥਾਣੇ PHR ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਅਤੇ ਸਕੂਟਰ ਦਾ। PSC ਰਿਸ਼ਪਾਲ ਸਿੰਘ ਮੌਕੇ 'ਤੇ ਗਏ ਸੀਗੇ, ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, 1 ਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ 'ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾਤੀ ਸੀ ਸਿਵਲ ਅਫਸਰ ਬਲਾਚੌਰ। ਅਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ 18 ਅੰਡਰ ਸੈਕਸ਼ਨ 287-437-304A, ਅਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾ ਦੇ ਹਵਾਲੇ ਕੀਤੀ ਜਾਊਗੀ। ਜਿਹੜਾ ਅਕਿਊਜ਼ਡ ਹੈਗਾ ਉਹਦੇ ਵੀ ਸੱਟਾਂ ਲੱਗੀਆਂ, ਉਹ PGI ਦਾਖਲ ਹੈ, ਉਹਦਾ ਮਿਲ ਕੇ ਉਹਦੀ ਵਰਸਲ ਲਈ ਜਾਊਗੀ। ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ ਉਹਦੀ ਡਰਿੰਕ ਕੀਤੀ ਹੋਈ ਸੀ, ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ, ਆਉਣ ਤੋਂ ਜਿਹੜੀ ਵੀ ਗੱਲ ਹੋਵੇ ਸਭ ਨੂੰ ਦੱਸਾਂ। ਜੀ ਸਰ, ਸਰ FRI ਲਾਂਚ ਹੋ ਗਈ ਹੈ, ਮੁਕੱਦਮਾ ਨੰਬਰ 18 ਹੋ ਗਿਆ ਲਾਂਚ ਜੀ। ਕਿਹੜੀ ਕਿਹੜੀ ਧਾਰਾ ਲੱਗੀ ਸਰ? 287-337-338-304A, 427 IPC ਤਹਿਤ ਮੁਕੱਦਮਾ ਦਰਜ ਕਰਿਆ, 35-4। ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ ਜੀ, ਅਤੇ ਆਹੀ। ਲੇਟੈਸਟ ਅਪਡੇਟ ਇਹ ਹੈ, ਹੁਣੇ 150 ਗ੍ਰਾਮ ਹੈਰੋਨ ਫੜੀ ਹੈ। ਇਹ ਬਲਵਿੰਦਰ ਸਿੰਘ ਇਹਦਾ ਨਾਮ ਆ ਬੰਦੇ ਦਾ, ਇਹਦਾ ਹੈਗਾ ਆ ਬਲਵਿੰਦਰ ਸਿੰਘ ਉਰਫ ਸੋਨੂ, ਪੁੱਤਰ ਤਰਸੇਮ ਸਿੰਘ ਵਾਸੀ ਮੁਹੱਲਾ ਸੇਖੂਪੁਰਾ। ਇਹਨੂੰ ਗ੍ਰਿਫਤਾਰ ਕਰਕੇ 150 ਗ੍ਰਾਮ ਹੈਰੋਨ ਫੜੀ ਸੀ। ਹੁਣ ਇਹਦੀ ਇੱਕ ਨੋਵਾ ਗੱਡੀ, ਇੱਕ ਕੰਪਿਊਟਰ ਖੰਡਾ ਅੱਜ ਹੋਰ ਸਾਨੂੰ ਮਿਲਿਆ, ਉਹ ਵੀ ਇਸ ਮੁਕੱਦਮੇ 'ਚ ਪਾਇਆ ਗਿਆ। ਬਸ ਇਹਦੀ ਹੁਣ ਅਸੀਂ ਇਹਦਾ ਰਿਮਾਂਡ ਲਿਆ, ਅਤੇ ਅੱਗੋਂ ਹੋਰ ਵੀ ਕਾਫੀ ਬਰਾਮਦਗੀ ਹੋਣ ਦੀ ਆਸ ਹੈ। ਇਹ ਇਹਨਾਂ ਦੇ ਲਿੰਕ ਕਾਫੀ ਬਾਹਰ ਜੁੜੇ ਹੋਏ ਆ, ਉਹਨਾਂ ਨੂੰ ਅਸੀਂ ਜਿਹੜੇ ਇਹਨਾਂ ਦੇ ਫਾਰਵਰਡ ਅਤੇ ਬੈਕਵਰਡ ਲਿੰਕ ਆ ਉਹਨਾਂ ਨੂੰ ਜੋੜ ਕੇ ਅਸੀਂ ਉੱਥੇ ਤੱਕ ਪਹੁੰਚ ਰਹੇ ਹਾਂ, ਅਤੇ ਜਲਦੀ ਹੋਰ ਵੀ ਪ੍ਰੋਗਰੈਸ ਇਹੋ ਜਿਹੇ। ਮੈਂ ਇਹੀ ਕਹਿੰਦਾ ਵੀ ਅਸੀਂ ਜਿਹੜੇ ਇਹੋ ਜਿਹੇ ਲੋਕ ਆ ਇਹ ਕਾਰੋਬਾਰ ਛੱਡ ਦੇਣ, ਚੰਗਾ ਚੰਗੇ ਸਮਾਜ 'ਚੋਂ ਲੋਕਾਂ ਦੇ ਬੱਚਿਆਂ ਨੂੰ ਜਿਹੜੀ ਆ ਇਸ ਕੋਰਟ ਤੋਂ ਜਿਹੜਾ ਵਾ ਛੁਟਕਾਰਾ ਮਿਲ ਸਕੇ। ਇਹ ਲੋਕ ਜਿਹੜੇ ਇੱਦਾਂ ਹੀ ਕੰਮ ਕਰਦੇ ਰਹਿਣਗੇ ਅਤੇ ਇਸ ਤਰ੍ਹਾਂ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ। ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਇਹ ਕੰਮ ਛੱਡ ਦਿਓ, ਕੋਈ ਹੋਰ ਕਾਰੋਬਾਰ ਕਰੋ।
ਇਹਨਾਂ ਨੂੰ ਬਖਸ਼ਿਆ ਵੀ ਨਹੀਂ ਜਾਊਗਾ ਕਿਸੇ ਵੀ ਹਾਲਤ 'ਚ ਨਸ਼ੇ ਦੇ ਕਾਰੋਬਾਰੀ ਨੂੰ ਨਹੀਂ ਬਖਸ਼ਿਆ। ਸਾਡੇ ਮਾਨਯੋਗ SSP ਸਾਹਿਬ ਦੀਆਂ ਸਖ਼ਤ ਲਹਿਰਾਂ, ਕਿਸੇ ਨਸ਼ੇ ਦੇ ਕਾਰੋਬਾਰੀ ਨਾਲ ਕੋਈ ਸਮਝੌਤਾ ਨਹੀਂ ਹੋਊਗਾ।